ਅਸਲਾਮੁਅਲੈकुम ਜੀ। ਜੀ ਅੱਜ ਸਾਡੇ ਕੋਲ ਚੌਧਰੀ ਅਮਾਨੁੱਲਾ ਸਾਹਿਬ ਆਏ ਸੀ ਤੇ ਇਹ ਕਬੂਤਰਾਂ ਦੇ ਬਾਰੇ ਕੋਈ ਥੋੜਾ ਬਹੁਤਾ ਇਲਮ ਰੱਖਦੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਇਹਨਾਂ ਕੋਲੋਂ ਜਾਣਾਂਗੇ ਕੁਝ ਤੇ ਨਾਲ ਮੈਂ ਕਿਹਾ ਚਲੋ ਨਾਲ ਦੇ ਜਿਹੜੇ ਫਰੈਂਡ ਨੇ ਉਹਨਾਂ ਨਾਲ ਵੀ ਥੋੜਾ ਸ਼ੇਅਰ ਕੀਤਾ ਜਾਵੇ ਤੇ ਚਲੋ ਫਿਰ ਸ਼ੁਰੂ ਕਰਨੇ ਆ। ਅਸਲਾਮੁਅਲੈकुम ਚੌਧਰੀ ਸਾਹਿਬ। ਵਾਲੇकुम अस्सलाम जी। ਜੀ ਚੌਧਰੀ ਸਾਹਿਬ, ਕੀ ਸਾਨੂੰ ਇਹਨਾਂ ਦੇ ਬਾਰੇ ਥੋੜਾ ਜਿਹਾ ਤੁਸੀਂ ਤਾਂ ਇਸ ਬਾਰੇ ਥੋੜਾ ਜਾਣਦੇ ਹੋ, ਕੁਝ ਸਾਨੂੰ ਵੀ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ ਕੁਝ ਸਾਨੂੰ ਵੀ ਇਹਨਾਂ ਬਾਰੇ ਇਲਮ ਹੋਵੇ, ਪਤਾ ਹੋਵੇ। ਇੱਕ ਮਾੜੇ ਚੰਗੇ ਜਾਂ ਇੱਕ ਬੱਚੇ ਕਢਾਉਣ ਵਾਲਾ ਜਿਹੜਾ ਕਬੂਤਰ ਬੰਦਾ ਰੱਖਦਾ ਹੈ, ਬੱਚੇ ਜੇ ਕਢਾਉਂਦਾ ਉਹਨਾਂ ਤੋਂ ਜਾਂ ਉਡਾਉਂਦਾ ਹੈ ਸਿਰਫ ਹੁਣ ਤੋਂ ਬੱਚੇ ਬੰਦਾ ਦਿਲ ਕਰਦਾ ਵੀ ਨਹੀਂ ਯਾਰ ਇਹਨੂੰ ਮੈਂ ਉਡਾਈ ਰੱਖਾਂ। ਉਹ ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਕਬੂਤਰ ਇੰਝ ਦਾ ਹੋਵੇ, ਭਾਵੇਂ ਉੱਡੇ ਜ਼ਿਆਦਾ ਤੇ ਭਾਵੇਂ ਉੱਡੇ ਘੱਟ, ਲੇਕਿਨ ਕਬੂਤਰ ਦੀ ਅੱਖ ਦੇ ਵਿੱਚ ਜਾਂ ਉਹਦੇ ਐਸਾ ਕੋਈ ਚੀਜ਼ ਸਾਨੂੰ ਕੋਈ ਦੱਸੋ ਫਾਰਮੂਲਾ ਜੋ ਕਬੂਤਰ ਨਾ ਉੱਡੇ ਤੇ ਵਾਪਸ ਸਾਡੇ ਘਰ ਆਵੇ, ਦਿਨ ਹੋਵੇ ਰਾਤ ਹੋਵੇ, ਜਿਸ ਟਾਈਮ ਵੀ ਮਤਲਬ ਉਹ ਬਾਹਰ ਨਾ ਕੇ ਡਿੱਗੇ। ਇਹ ਚੀਜ਼ਾਂ ਦੇ ਬਾਰੇ ਤੁਸੀਂ ਦੱਸਣਾ ਜੀ ਸਾਨੂੰ। सही हो गया। इस चीज़ के बारे तुहानूं दस्सांगे, जरूर दस्सांगे। पहले नंबर ते तुहाडे कोले जेहड़ा तुसीं कोई कबूतर उड़ाना है ना, जी प्योरिटी दे विच कबूतर ना उड़ाओ। अच्छा ठीक है। है। प्योरिटी दे विच सिर्फ तुहाडे कोल ब्रीड होनी चाहिए। अच्छा ठीक हो गया। जेहड़ी तुसीं ब्रीड करानी है ना, थोड़ा सर मेहरबानी होएगी उच्चा बोलो। ब्रीड जेहड़ी है ਉਹ ਤੁਹਾਡੇ ਕੋਲ ਪਿਓਰਿਟੀ ਚ ਹੋਵੇ। ठीक है ਜਿਹੜਾ ਤੁਸੀਂ ਕਬੂਤਰ ਉਡਾਣਾ ਹੈ जी। ਉਹ ਤੁਹਾਡੇ ਕੋਲ ਹੋਵੇ ਕ੍ਰਾਸ। अच्छा ठीक है ਕਿਲੇ ਉਹ ਕ੍ਰਾਸ ਹੋਵੇਗਾ ਨਾ, जी। ਉਹਲੇ ਉਹਦੀ ਵਾਪਸੀ ਬਹੁਤ ਜ਼ਿਆਦਾ ਹੋ ਜਾਏਗੀ। सही हो गया। ਪਿਓਰਿਟੀ ਦੇ ਵਿੱਚ ਤੁਸੀਂ ਉਡਾਓਗੇ, ਤੁਹਾਡਾ ਕਬੂਤਰ ਜ਼ਾਇਆ ਹੋ ਸਕਦਾ ਹੈ, ਤੁਹਾਨੂੰ ਬੜਾ ਅਫਸੋਸ ਹੋਵੇਗਾ ਅਗਰ ਤੁਹਾਡਾ ਪਿਓਰਿਟੀ ਦੇ ਵਿੱਚ ਬਰੀਡਰ ਕਬੂਤਰ ਕੋਈ ਜ਼ਾਇਆ ਹੋ ਜਾਂਦਾ, ਬੰਦੇ ਨੂੰ ਬੜਾ ਦੁੱਖ ਲੱਗਦਾ। बिल्कुल बिल्कुल। ਅਗਰ ਤੁਸੀਂ ਕ੍ਰਾਸ ਦੇ ਵਿੱਚ ਬੱਚਾ ਲਿਆ ਹੈ, ਪਰਵਾਜ਼ੀ ਬੱਚਾ ਕਢਾਇਆ ਹੈ, ਉੱਡ ਰਿਹਾ ਹੈ, ਉਹ ਜ਼ਾਇਆ ਹੋਗਾ, ਤੁਹਾਨੂੰ ਇੰਨਾ ਦੁੱਖ ਨਹੀਂ ਹੋਣਾ ਵੀ ਅਸੀਂ ਚਲੋ ਦੁਬਾਰਾ ਫਿਰ ਕਢਾ आहो तो जो और ठीक है ਇਹ ਹੁਣ ਮੇਰੇ ਕੋਲ ਇੱਕ ਪੱਠੀ ਹੈ, जी। ਇਹ ਪੱਠੀ ਪਿਓਰਿਟੀ 'ਚ ਨਹੀਂ ਹੈ। ठीक है ਇਹ ਮੈਂ ਪਹਿਲੀ ਦਫਾ ਵੇਖ ਰਿਹਾ ਪੱਠੀ, ਪਹਿਲੇ ਮੈਂ ਇਸ ਤੋਂ ਨਹੀਂ ਵੇਖੀ ਇਸ ਤੋਂ ਪਹਿਲੇ। ठीक है ਇਹਦਾ ਮੈਂ ਤੁਹਾਨੂੰ ਇਹ ਵੀ ਦੱਸ ਸਕਣਾ ਵੀ ਇਹ ਕਿਹੜੇ ਕਿਹੜੇ ਕਬੂਤਰ ਲਾ ਕੇ ਤੁਸੀਂ ਕਢਾਈ ਹੈ। अच्छा ठीक है ਇਹ ਹੁਣ ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਮੈਨੂੰ ਦੱਸਣਾ ਵੀ ਤੁਸੀਂ ਸਹੀ ਦੱਸਿਆ ਜਾਂ ਨਹੀਂ ਦੱਸਿਆ। ठीक है ਇਹਦੀ ਅੱਖ ਦੱਸ ਰਹੀ ਹੈ ਡੱਬ ਵਾਲਾ ਕਬੂਤਰ। ठीक है। अख का शौक कराइए नाल फ्रेंडा नू। ਕਰਾਓ ਸ਼ੌਂਕ। क्लियर हो गया। ठीक है जी। ਇਹਦੀ ਅੱਖ ਦੱਸ ਰਹੀ ਹੈ, ਜਿਹੜੀ ਲਾਲਗੀ ਆ ਰਹੀ ਨਾ ਅੱਖ ਤੇ, ਆਖਰੀ ਡੋਰਾ ਆ ਰਿਹਾ जी ਇਹ ਦੱਸ ਰਿਹਾ ਡੱਬ ਵਾਲਾ। ठीक है ਠੀਕ ਹੈ। ठीक है ਇਹ ਇਹਦਾ ਜਿਹੜਾ ਕਲਰ ਹੈ जी ਉਹ ਮੈਨੂੰ ਮੇਰੇ ਇਲਮ ਦੇ ਮੁਤਾਬਕ ਉਹ ਸਲੇਟੀ ਕਬੂਤਰ ਨਾਲ ਹੈ, ਡੱਬ ਵਾਲਾ ਕਬੂਤਰ ਲੱਗਿਆ ਸਲੇਟੀ ਕਬੂਤਰੀ ਨਾਲ, जी ਤੇ ਵਿੱਚੋਂ ਇਹ ਬੱਚਾ ਨਿਕਲਿਆ। ठीक है। कबूतर हो सकता है या कबूतरी दोवां च एक चीज़। हाँ। अच्छा ठीक है। ऐ ना हो जाए कि फ्रेंड सुन लवन कि कबूतरी लगी सी ते कबूतरी दी लभदे रहन डब्ब वाली या हो जाई सलेटी दसदे। ਮੇਰੇ ਹਿਸਾਬ ਨਾਲ ਕਬੂਤਰ ਜਿਹੜਾ ਸੀ ਡੱਬ ਵਾਲਾ ਸੀ, ठीक है। ਤੇ ਜਿਹੜੀ ਕਬੂਤਰੀ ਸੀ हाँ जी। ਉਹ ਸਲੇਟੀ ਸੀ। अच्छा ठीक हो ठीक गया है। जी। ठीक है ਵਿੱਚੋਂ ਇਹ ਬੱਚਾ ਨਿਕਲਿਆ। ठीक ਮੇਰੇ है ਹਿਸਾਬ ਨਾਲ ਇਹ ਪਰਵਾਜ਼ੀ ਬੱਚਾ ਹੈ, ਫੁੱਲ ਬੱਚਾ, सही। ਫੁੱਲ ਪਰਵਾਜ਼ੀ। ठीक है ਇਹਦੇ ਸਾਰੇ ਗੁਰ ਪੂਰੇ ਨੇ, ठीक है ਲੇਕਿਨ ਇਹਨੂੰ ਤੁਸੀਂ ਸਿਰਫ ਉਡਾ ਸਕਦੇ, ठीक है। बच्चे ਇਹਦੀ ਬਰੀਡ ਨਹੀਂ ਲੈ ਸਕਦੇ। अच्छा ਠੀਕ ਹੈ। ठीक है ਸਿਰਫ ਤੁਸੀਂ ਇਹਨੂੰ ਉਡਾ ਸਕਦੇ ਜੇ। ठीक ਇਹ है। ਇਹ ਮਾਦੀ ਪੱਠੀ ਹੈ, ਇਹ ਮੋਹਰ ਲਵਾਏਗੀ। अच्छा ਹਾਂਜੀ। सही। ਇਹ ਹੁਣ ਮੈਂ ਨਾ ਇਹਦੀ ਉਡਾਈ ਵੇਖੀ ਹੈ, ਨਾ ਹਾਂ। ਮੈਂ ਇਹਦਾ ਕੁਝ ਵੇਖਿਆ, ਸਿਰਫ ਮੈਂ ਇਹਨੂੰ ਪਕੜਿਆ ਹੈ। हाँ ਕਬੂਤਰ ਨੂੰ ਪਕੜੋਗੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਬੂਤਰ ਅੱਛਾ ਹੈ ਜਾਂ ਬੁਰਾ ਹੈ। ठीक है ਜਿੰਦਾ ਬਾਡੀ ਸਟਰਕਚਰ ਮਜ਼ਬੂਤ ਹੈ ਨਾ, ਜੀ। ਇਹਨੇ ਉਡਾਣਾ ਹੈ ਕਬੂਤਰ ਨੂੰ, ਜਿੰਨਾ ਵੀ ਕਬੂਤਰ ਉੱਡੇਗਾ। सही। ਜਿੰਨਾ ਤੀਕਰ ਇੱਥੇ ਪਾਵਰ ਹੈ ਨਾ, ਉਨੀ ਦੇਰ ਕਬੂਤਰ ਨੇ ਉੱਡਣਾ ਹੈ। ਜਿੱਲੇ ਇੱਥੇ ਪਾਵਰ ਖਤਮ ਹੋ ਗਈ, जी ਕਬੂਤਰ ਨੇ ਬਹਿ ਜਾਣਾ। ਇਹਦਾ ਹੁਣ ਜਿਹੜਾ ਸਟਰਕਚਰ ਬਣ ਗਿਆ ਨਾ ਕ੍ਰਾਸ ਪੈ ਕੇ, हाँ ਬਹੁਤ ਅੱਛਾ ਬਣ ਗਿਆ। सही। ਠੀਕ ਹੈ। ठीक ਇੱਕ है ਜੋੜ ਹੁੰਦਾ ਹੈ ਇੰਜ, ठीक है ਇਹਦਾ ਜੋੜ ਹੈ ਇੰਜ। सही। ਠੀਕ ਹੈ। ਠੀਕ ਜਿਹੜਾ ਹੈ। ਇੰਜ ਜੋੜ ਵਾਲਾ ਕਬੂਤਰ ਹੈ ਬਹੁਤ ਪਰਵਾਜ਼ੀ ਕਬੂਤਰ ਹੋਏਗਾ, ਉਹਦੀ ਵਾਪਸੀ ਬਹੁਤ ਜ਼ਿਆਦਾ ਹੋਏਗੀ। अच्छा जी ਠੀਕ ਹੈ। ठीक है ਬਾਕੀ ਇਹਦਾ ਕਲਰ ਵੀ ਮਾਸ਼ਾਅੱਲਾ ਸੋਹਣਾ ਬਣ ਗਿਆ ਹੈ, हाँ ਬਹੁਤ ਅੱਛੀ ਹੈ। ठीक है। ਤੁਸੀਂ ਉਡਾਈ ਹੈ? ਇਹ ਅੱਜ ਤੱਕ ਅਸੀਂ ਨਹੀਂ ਉਡਾਈ ਜੇ, ਵੈਸੇ ਅਸੀਂ ਕੱਟ ਹੀ ਕਰਕੇ ਰੱਖੀ ਹੋਈ ਹੈ। ਸਾਡੇ ਕੋਲ ਵੀ ਕਿਧਰੋਂ ਬਦਲੇ ਨੇ ਇਹ ਕਿਸੇ ਨੇ। ਵੇਖੋ ਜੀ ਵਾਈਬ੍ਰੇਸ਼ਨ ਵੇਖੋ। ਠੀਕ ਹੈ। ਆਹੋ ਦੇਖ ਰਿਹਾ ਜੀ, ਹਾਂਜੀ ਨਜ਼ਰ ਆ ਹਾਂਜੀ ਰਹੀ? ਹਲਦੇ ਪਏ ਨੇ ਬਾਹਰ। ਇਹ ਅੱਛੇ ਕਬੂਤਰ ਦੀ ਨਿਸ਼ਾਨੀ ਹੈ। ਠੀਕ ਹੈ ਜਿਹੜਾ ਅੱਛਾ ਕਬੂਤਰ ਹੈ ਨਾ, ਉਹਦੇ ਠੀਕ ਚ ਹੈ। ਵਾਈਬ੍ਰੇਸ਼ਨ ਲਾਜ਼ਮੀ ਹੋਏਗੀ। ਸਹੀ। ਠੀਕ ਹੈ।
ਨਹੀਂ ਕਈ ਵਿੱਚੋਂ ਕਹਿੰਦੇ ਨੇ ਉਹ ਯਾਰ ਸਾਡੇ ਕੋਲੇ ਫਲਾਣਾ ਫਿਰਦਾ ਤੇ ਫਲਾਣੀ ਫਿਰਦੀ ਏ, ਉਹਨਾਂ ਦੇ ਪਰ ਵਾਈਬ੍ਰੇਟ ਨਹੀਂ ਕਰਦੇ ਜਾਂ ਉਹਨਾਂ ਦੇ ਨਹੀਂ ਇਹ ਕਰਦੇ ਤੇ ਉਹ ਉੱਡਦੇ ਤੇ ਬੜੇ ਨੇ ਸਾਡੇ ਕੋਲੇ ਤੇ ਬੜਾ ਉਹ ਕਹਿੰਦੇ ਨੇ ਸਾਡੇ ਤੱਕ ਇਹ ਜਿੱਤੇ ਇੰਜ। ਉਹ ਝੂਠ ਬੋਲਦੇ ਨੇ। ਅੱਛਾ ਵੈਸੇ ਹੋ ਵੀ ਤਾਂ ਸਕਦਾ ਨਾ ਕੋਈ ਇੱਕ ਅੱਧਾ ਵਿੱਚੋਂ ਵੀ ਕੋਈ 5-10 ਦੇ ਵਿੱਚੋਂ ਇੱਕ ਅੱਧਾ ਵੀ ਉਹ ਪ੍ਰਵਾਜ਼ ਮਾੜੀ ਮੋਟੀ ਦੇ ਛੱਡਦਾ ਹੋਵੇ ਤਾਂ ਕਹਿੰਦੇ ਨੇ ਵੀ ਬੜਾ ਵਾਹ ਜੀ ਵਾਹ ਕਿਆ ਬਾਤ ਹੈ। ਮੇਰੀ ਸਮਝ ਤਾਂ ਨਹੀਂ ਆਦੀ ਗੱਲ, ਕਬੂਤਰ ਦੇ ਵਾਈਬ੍ਰੇਟ ਹੋਏਗੀ ਤੇ ਕਬੂਤਰ ਦੀ ਬਰੀਡ ਹੋਏਗੀ, ਪਿੱਛੋਂ ਖਾਨਦਾਨ ਚੰਗਾ ਹੋਏਗਾ। ਹਾਂ ਜਿੰਦਾ ਖਾਨਦਾਨ ਲੱਟ ਏ ਉਹਦੇ 'ਚ ਵਾਈਬ੍ਰੇਟ ਨਹੀਂ ਹੁੰਦੀ, ਚੰਗਿਆਂ 'ਚੋਂ ਮੰਦੇ ਨਿਕਲੇ ਆਉਂਦੇ ਨੇ, ਮੰਦਿਆਂ 'ਚੋਂ ਚੰਗੇ ਨਿਕਲੇ ਆਉਂਦੇ ਨੇ। ਜਿਵੇਂ ਇਨਸਾਨਾਂ ਦੇ ਹਿਸਾਬ ਲਾ ਲਓ, ਪਿਓ ਬੜਾ ਚੰਗਾ ਹੈ ਤੇ ਪੁੱਤਰ ਲੱਟ ਏ। ਹਾਂ ਠੀਕ ਹੈ, ਠੀਕ ਜਾਂ ਹੈ। ਪੁੱਤਰ ਬਹੁਤ ਚੰਗਾ ਹੈ ਤੇ ਪਿਓ ਲੱਟ ਏ। ਹਾਂ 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 ਸਹੀ। ਠੀਕ ਹੈ ਨਾ। ਅੱਛਾ ਠੀਕ ਹੋ ਗਿਆ ਸਰ, ਇਹ ਹੋ ਗਈ ਜੇ ਪੂਰੀ ਤੁਹਾਡੀ ਗੱਲ। ਅੱਛਾ ਸਰ ਤੁਸੀਂ ਇਹ ਦੱਸੋ ਵੀ ਲੋਕ ਕਹਿੰਦੇ ਨੇ ਵੀ ਯਾਰ ਨਾ ਜਿਹੜੇ ਪੰਜੇ ਨੇ ਨਾਖਣ ਵੱਡੇ, ਉਂਗਲਾਂ ਜਿਹੜੀਆਂ ਨੇ ਬਰੀਕ ਤੇ ਉਹਨਾਂ ਦੇ ਇਹ ਲੱਤਾਂ ਲੰਮੀਆਂ, ਇਹ ਤੁਸੀਂ ਸਿਰਫ ਇਹਨਾਂ ਤੇ ਗੱਲ ਕਰਨੀ ਜੇ। ਤੁਸੀਂ ਇੱਥੇ ਕੈਮਰਾ ਲਿਆਓ ਨਾ, ਇੱਥੇ ਨੇੜੇ ਕਰੋ ਨਾ। ਇਹ ਹੁਣ ਆਪਣੀ ਵੀਡੀਓ ਵੀ ਮੈਂ ਕਹਿੰਦਾ ਜ਼ਿਆਦਾ ਲੈਂਥੀ ਨਾ ਹੋਵੇ, ਸ਼ਾਰਟ ਹੀ ਹੋਵੇ, ਮਤਲਬ ਵੇਖਣ ਵਾਲੇ ਬੇਲੀ ਜਿਹੜੇ ਨੇ ਬੋਰ ਨਾ ਹੋਣ ਆਪਣੀ ਵੀਡੀਓ। ਇੱਥੇ ਲਿਆਓ ਨਾ। ਇਹ ਦੋਂਬੇ ਕਬੂਤਰ ਦੀ, ਠੀਕ ਹੈ। ਠੀਕ ਇੱਕ ਹੈ ਪੱਤਾ ਇਧਰੋਂ ਆ ਰਿਹਾ, ਬਿਲਕੁਲ ਆ ਰਿਹਾ। ਇੱਕ ਪੱਤਾ ਇਧਰੋਂ ਆ ਰਿਹਾ। ਠੀਕ ਹੈ। ਇਹ ਪੱਤੇ ਦੇ ਉੱਤੇ ਪੱਤਾ ਚੜਿਆ, ਆਹ ਆਹ ਬਿਲਕੁਲ ਬਿਲਕੁਲ ਚੜਿਆ ਬਿਲਕੁਲ ਨਾ। ਨਜ਼ਰ ਆ ਰਹੇ ਨੇ। ਠੀਕ ਹੈ ਇਧਰੋਂ ਵੀ ਬਿਲਕੁਲ ਪੱਤੇ ਦੇ ਉੱਤੇ ਪੱਤਾ ਚੜਿਆ। ਠੀਕ ਹੋ ਗਿਆ ਜੀ। ਠੀਕ ਹੈ। ਠੀਕ ਹੈ ਐਂ ਦੀ ਦੁੰਬ ਦੀ ਮਜ਼ਬੂਤੀ ਹੈ। ਠੀਕ ਹੋ ਗਿਆ ਜੀ ਸਰ। ਠੀਕ ਹੈ। ਇਹ ਦੁੰਬ ਦਾ ਵੀ ਬੜਾ ਕਿਰਦਾਰ ਹੁੰਦਾ ਹੈ ਉੱਡਣ ਦੇ ਵਿੱਚ। ਆਹੋ ਠੀਕ ਬਿਠਾਣ ਹੈ। ਚੜਾਉਣ ਇਹਨੇ ਹੁਣ ਚਨੂੰ ਪੂਰਾ ਇਹਨੂੰ ਲੰਗੋਟ ਨੇ ਇਹਨੂੰ ਵਲੇਟਾ ਮਾਰਿਆ, ਇਹਦੀ ਦੁੰਬ ਨੂੰ ਮਜ਼ਬੂਤ ਕੀਤਾ ਹੈ ਮਜ਼ਬੂਤ ਮਤਲਬ। ਕੀਤਾ ਹੈ। ਠੀਕ ਠੀਕ ਹੋ ਹੈ। ਗਿਆ ਜੀ। ਫਿਰ ਅਗਰ ਜੇ ਤੁਸੀਂ ਅੱਛੇ ਕਬੂਤਰ ਦੀ ਇਹਦੀ ਨੋਕ ਦੇਖੋ, ਕਾਲੀ ਇੱਕ ਮਿੰਟ ਥੋੜਾ ਕਲੀਅਰ ਹੋਣ ਦਿਓ ਜੀ ਬਿਲਕੁਲ। ਪੰਜੇ ਦੇਖੋ ਕਾਲੇ ਨੇ, ਇਹ ਨਾਖਣ ਨੇ। ਹਾਂਜੀ ਹਾਂਜੀ ਬਿਲਕੁਲ ਠੀਕ ਹੈ। ਇਹਦਾ ਆਖਰੀ ਡੋਰਾ ਚੈੱਕ ਕਰੋ, ਕਾਲਾ ਹੈ। ਇੱਕ ਮਿੰਟ ਕਲੀਅਰ ਹੋਣ ਦਿਓ ਜੀ ਸਰ। ਠੀਕ ਹੈ। ਇਹ ਅੱਛੇ ਕਬੂਤਰ ਦੀ ਨਿਸ਼ਾਨੀ ਹੈ। ਅੱਛਾ ਠੀਕ ਹੈ। ਹਾਂਜੀ। ਅੱਛਾ ਫਰਜ਼ ਕੀਤਾ ਇਹਨਾਂ ਤਿੰਨਾਂ ਨੋਕ ਜਾਂ ਨਾਖਣ ਜਾਂ ਡੋਰਾ ਜਿਹੜਾ ਤੁਸੀਂ ਦਿਖਾਇਆ ਜੇ, ਇਹਨਾਂ 'ਚੋਂ ਕੋਈ ਚੀਜ਼ ਅਗਰ ਚੇਂਜ ਹੁੰਦੀ ਹੈ ਇੱਕ ਵਿੱਚੋਂ, ਬਾਕੀ ਦੋ ਚੀਜ਼ਾਂ ਮਿਲਦੀਆਂ ਨੇ ਤੀਸਰੀ ਨਹੀਂ ਮਿਲਦੀ, ਉਹਦੇ ਬਾਰੇ ਕੀ ਕੋਈ ਮਾੜਾ ਉਹਦੇ ਮੋਟਾ? ਬਾਰੇ ਇੱਕ ਤੁਹਾਨੂੰ ਪ੍ਰਵਾਸ ਤੇ ਦੇ ਸਕਦਾ ਹੈ, ਹਾਂ ਲੇਕਿਨ ਉਹ ਸ਼ਿਕਾਰੀ ਲੈਣ ਦੇ ਵਿੱਚ ਉਹ ਨਹੀਂ ਸਹੀ। ਅੱਛਾ ਇੱਕ ਜਿਵੇਂ ਸ਼ਿਕਾਰ ਹੁੰਦਾ ਨਾ ਬੰਦੇ ਦਾ, ਠੀਕ ਹੈ। ਸ਼ਿਕਾਰੀ ਲੈਣ ਦੇ ਵਿੱਚ ਉਹ ਨਹੀਂ ਪਸੰਦ ਕੀਤਾ ਜਾਂਦਾ। ਪ੍ਰਵਾਸ ਤੁਹਾਨੂੰ ਉਹ ਦੇ ਸਕਦਾ, ਲੇਕਿਨ ਜਿਤਨੀ ਪ੍ਰਵਾਸ ਇਹ ਤੁਹਾਨੂੰ ਜਿਹੜੀ ਚੀਜ਼ਾਂ ਦੱਸੀਆਂ ਨੇ ਇਹ ਦੇਗਾ ਨਾ, ਇਤਨੀ ਪ੍ਰਵਾਸ ਉਹ ਨਹੀਂ ਤੁਹਾਨੂੰ ਦੇ ਸਕਦਾ। ਸਹੀ ਜੀ। ਠੀਕ ਹੈ। ਠੀਕ ਹੈ। ਤੇ ਉਹ ਦੂਸਰਾ ਇਹ ਨਹੀਂ ਦੱਸੀ ਤੁਸੀਂ ਨਾ ਵੀ ਉਹ ਲੱਤਾਂ ਠੀਕ ਕਹਿੰਦੇ ਨੇ ਵੀ ਉਸਤਾਦ ਹੋਰਾਂ ਦੇ ਕਈਆਂ ਦੇ ਮੈਂ ਇੰਟਰਵਿਊ ਦੇ ਵਿੱਚ ਸੁਣਿਆ ਕਿ ਨਾਖਣ ਜਿਹੜੇ ਨੇ ਲੰਮੇ ਹੋਣੇ ਚਾਹੀਦੇ ਨੇ, ਬਰੀਕ ਲੱਤਾਂ ਹੋਣੇ ਚਾਹੀਦੀਆਂ ਨੇ ਤੇ ਇਹ ਦੇਖੋ ਜਿਹੜਾ ਕਬੂਤਰ ਪ੍ਰਵਾਸ ਕਰ ਰਿਹਾ ਨਾ, ਹਾਂ ਉੱਡ ਰਿਹਾ, ਠੀਕ ਹੈ। ਉਹਦੇ ਨਾਖਣ ਇਤਨੇ ਲੰਬੇ ਨਹੀਂ ਹੁੰਦੇ, ਨਹੀਂ ਠੀਕ ਹੈ ਵੱਧਦੇ ਨਾਖਣ। ਠੀਕ ਹੈ। ਕਬੂਤਰ ਬਰੀਡ ਕਰ ਰਿਹਾ, ਉਹਦੇ ਨਾਖਣ ਲੰਬੇ ਹੋ ਜਾਣਗੇ। ਠੀਕ ਹੈ। ਠੀਕ ਹੈ। ਠੀਕ ਹੈ। ਅਗਰ ਜੇ ਪੰਜੇ ਮੋਟੇ ਨੇ, ਪਰ ਕਬੂਤਰ ਉਹ ਬਰੀਡਿੰਗ ਕਰਵਾ ਰਿਹਾ, ਉਹਦੇ ਪੰਜੇ ਮੋਟੇ ਨੇ, ਅਗਰ ਅੱਛਾ ਉਹ ਕਬੂਤਰ ਨੂੰ ਬਰੀਡਿੰਗ ਤੋਂ ਛੁਡਵਾ ਕੇ ਤੁਸੀਂ ਪ੍ਰਵਾਸ ਕਰਾ ਦਿਓ, ਉਡਾਉਣ ਲੱਗ ਜੀ। ਸੁੱਕ ਜਾਣਗੇ। ਅੱਛਾ ਠੀਕ ਹੈ। ਅੱਛਾ ਇਹ ਚੀਜ਼ਾਂ ਤਾਂ ਠੀਕ ਹੈ। ਹੁਣ ਇਹਨਾਂ ਦਾ ਦੂਸਰਾ ਵੀਡੀਓ ਜ਼ਿਆਦਾ ਲੈਂਥੀ ਨਾ ਹੋ ਜਾਵੇ ਕਿ ਕਰ ਲਈਏ ਫਿਰ ਇਹਦੇ ਪਰ ਨਹੀਂ, ਛੋਟਾ? ਤੁਸੀਂ ਸ਼ੌਕ ਕਰੋ, ਕਰਾਓ, ਦੋਸਤਾਂ ਨੂੰ ਸ਼ੌਕ ਕੋਈ ਆ ਮਸਲਾ ਵੀ ਇਹਨਾਂ ਦੇ ਇੱਕ ਛੋਟਾ ਜਿਹਾ ਹੈਵੇ ਵਿੱਚ ਡਾਊਟ ਜਿਹਾ ਵੀ ਆ ਜਾਂਦਾ ਪਿਆ ਤੇ ਕਈ ਵਿੱਚ ਉਹਦੇ ਤੇ ਉਹ ਕਰਦੇ ਨੇ ਨਾ ਕਮੈਂਟ ਦੱਸਦੇ ਰਹਿੰਦੇ ਨੇ ਮੁੰਡੇ ਵੀ ਯਾਰ ਇਹ ਇੰਜ ਹੋਣਾ ਚਾਹੀਦਾ ਜਾਂ ਇੰਜ ਨਹੀਂ ਸਹੀ। ਇਹ ਦੁੰਮ ਦਾ ਕੁਝ ਬੰਦੇ ਕਹਿੰਦੇ ਨੇ ਵੀ ਯਾਰ ਨਾ ਸਿਰਫ ਬਿਲਕੁਲ ਇੰਜ ਕਬੂਤਰ ਬੈਠਾ ਹੋਵੇ ਨਾ ਸਾਹਮਣੇ ਤੇ ਫਿਰਦਾ ਪਿਆ ਵੀ ਕਬੂਤਰ ਵੀ ਥੱਲੇ ਨਾ ਉਹਦੀ ਬੰਦ ਦੁੰਮ ਹੋਵੇ, ਜੇ ਪਕੜ ਲਿਆ ਨਾ ਤੁਸੀਂ ਹੱਥ ਦੇ ਵਿੱਚ ਤੇ ਭਾਵੇਂ ਖੋਲੀ ਵੀ ਬੈਠਾ ਨਾ ਤਾਂ ਉਹਦਾ ਕੋਈ ਨਹੀਂ, ਉਹ ਬੰਦ ਦੁੰਮ ਵਾਲਾ ਹੀ ਗਿਣਿਆ ਬੰਦ ਜਾਂਦਾ। ਦੁੰਬ ਵੀ ਹੋਣੀ ਚਾਹੀਦੀ, ਇੱਕ ਅੱਛਾ ਪੱਤਾ ਦੁੰਬ ਹੋਣੀ ਚਾਹੀਦੀ। ਜੇ ਅਗਰ ਥੋੜੀ ਬਾਤੀ ਕੋ ਘੁਲ ਜਾਂਦਾ ਨਾ ਵੀ ਜੇ ਇੰਜ ਖੁੱਲੀ ਹੋ ਜਾਂਦੀ, ਡੇਢ ਤੇ ਵੀ ਕਈਆਂ ਦੀ ਹੋ ਜਾਂਦੀ ਹੈ, ਕਈਆਂ ਦੀ ਦੋਵਾਂ ਤੇ ਕਟੁਰ ਜਾਂਦੀ ਹੈ ਤੇ ਲੇਕਿਨ ਉਹ ਉਹ ਆਪਣੀ ਬਰੀਡ ਤੋਂ ਥੋੜਾ ਜਿਹਾ ਹਟ ਜਾਂਦਾ ਹੈ। ਅੱਛਾ ਆਪਣੀ ਜਿਹੜੀ ਬਰੀਡਿੰਗ ਹੁੰਦੀ ਉਹਦੀ ਨਸਲ ਹੁੰਦੀ ਹੈ, ਜਿਹੜਾ ਖਾਨਦਾਨ ਉਹਦਾ ਆ ਰਿਹਾ ਹੈ, ਉਹਦੇ ਵਿੱਚ ਥੋੜਾ ਜਿਹਾ ਬਦਲਾਅ ਆ ਗਿਆ। ਅੱਛਾ ਠੀਕ ਹੈ। ਉਹਦੀ ਵਜ੍ਹਾ ਤੋਂ ਉਹਦੀ ਦੁੰਬ ਦਾ ਬੈਲੈਂਸ ਥੋੜਾ ਜਿਹਾ ਆਊਟ ਹੋ ਜਾਂਦਾ ਹੈ। ਜਿਹਦਾ ਦੁੰਬ ਦਾ ਬੈਲੈਂਸ ਸਹੀ ਆ ਰਿਹਾ ਹੈ, ਪੱਲੇ ਦਾ ਬੈਲੈਂਸ ਸਹੀ ਆ ਰਿਹਾ ਹੈ, ਇਹਦੀ ਬਗਲ ਹੁਣ ਚੈੱਕ ਕਰੋ। ਇਹ ਕਿੱਥੇ ਤੱਕ ਪਹੁੰਚੀ? ਇਹ ਦੁੰਬ ਤੱਕ ਪਹੁੰਚੀ ਹੈ, ਦੁੰਬ ਦੇ ਮੁੱਢ ਤੱਕ ਬਗਲ। ਠੀਕ ਹੈ। ਅਗਰ ਜੇ ਇਹਦਾ ਅੰਡੇ ਵਾਲਾ ਪਰ ਕੱਟਿਆ, ਮੈਂ ਤੁਹਾਨੂੰ ਦਿਖਾਉਂਦਾ, ਜੇ ਕੱਟਿਆ ਨਹੀਂ ਇਹ ਤੀਸਰੇ ਚੌਥੀ ਕਲੀ ਤੇ ਆ ਜਾਣਾ ਹੈ। ਠੀਕ ਹੈ। ਇੱਥੇ ਆ ਜਾਣਾ। ਠੀਕ ਹੈ। ਜਿਤਨਾ ਉਹ ਅੰਡੇ ਵਾਲਾ ਪਰ ਇੱਥੇ ਵੱਡਾ ਪਹੁੰਚੇਗਾ ਉਤਨਾ ਕਬੂਤਰ ਅੱਛਾ ਪ੍ਰਵਾਸ ਦੇਗਾ। ਹੁਣ ਵੇਖੋ ਨਾ ਇਹਦੀ ਬਗਲ ਨੇ ਇਹਦੀ ਆਪਣੀ ਕੰਡ ਬਿਲਕੁਲ ਛੁਪਾ ਕੇ ਰੱਖੀ ਹੈ। ਠੀਕ ਹੈ। ਠੀਕ ਹੈ। ਇਹ ਪੁਛਲ ਦੇ ਮੁੱਢ ਤੱਕ ਆਈ। ਠੀਕ ਹੈ। ਜਿਹੜੇ ਇਹਦੀ ਵਾਪਸੀ ਬਹੁਤ
ਬਾਕੀ ਇਹ ਪੱਠੀ ਬਹੁਤ ਅੱਛੀ ਬਣੀ ਹੈ, ਬੜੀ ਅੱਛਾ ਪਸੰਦ ਆਈ ਤੁਹਾਡੀ ਪੱਠੀ ਨਾ। ਸਹੀ ਬਣੀ ਕਰਾਸ ਹੀ ਹੈ ਲੇਕਿਨ ਅੱਛੀ ਚੀਜ਼ ਬਣ ਗਈ, ਹਾਂ ਪਰਵਾਜ਼ੀ ਬਣ ਗਈ। ਸਹੀ ਬਾਕੀ ਕੋਈ ਗੱਲਾਂ ਹੋਣਗੀਆਂ ਫਿਰ ਬਾਅਦ ਚ ਫਿਰ ਕਰਦੇ ਰਵਾਂਗੇ। ਬਿਲਕੁਲ ਬਿਲकुल ਤੇ ਤੇ ਹੁਣ ਸਰ ਅਸੀਂ ਨਾ ਫਿਲਹਾਲ ਇਜਾਜ਼ਤ ਚਾਹੁੰਦੇ ਹਾਂ ਤੇ ਕਿਉਂਕਿ ਲੋਕ ਵੇਖਣ ਵਾਲੇ ਨਾ ਉਹ ਬੜੇ ਬੋਰ ਹੋ ਜਾਂਦੇ ਨੇ ਸਾਡੀ ਨਹੀਂ, ਵੀਡੀਓ ਅਗਰ ਇਸ ਕਿਸੇ ਲਈ। ਨੇ ਕੋਈ ਚੀਜ਼ ਪੁੱਛਣੀ ਹੋਵੇ ਤੁਹਾਨੂੰ, ਤੁਹਾਡੀ ਵੀਡੀਓ ਕੋਈ ਦੇਖਦਾ ਹੈ ਤੁਹਾਨੂੰ ਕਮੈਂਟ ਦੇ ਜ਼ਰੀਏ ਆਹੋ ਬਿਲकुल ਪੁੱਛ ਸਕਦਾ ਹੈ। ਹਰ ਠੀਕ ਹੈ ਬੰਦੇ ਦੀ ਆਪਣੀ ਜਾਣਕਾਰੀ ਹੈ, ਲੇਕਿਨ ਜੋ ਅਸੀਂ ਪੜ੍ਹਿਆ ਹੈ, ਆਪਣੇ ਵਡੇਰਿਆਂ ਤੋਂ, ਆਪਣੇ ਉਸਤਾਦਾਂ ਤੋਂ ਸਿੱਖਿਆ ਹੈ, ਠੀਕ ਹੈ ਉਹ ਹੀ ਤੁਹਾਨੂੰ ਅਸੀਂ ਦੱਸਣਾ ਹੈ। ਅਸੀਂ ਆਪਣੇ ਚੀਜ਼ ਕੋਲੋਂ ਕੋਈ ਚੀਜ਼ ਤੁਹਾਡੇ ਨਾਲ ਨਾ ਸਹੀ ਸ਼ਾਮਲ ਸਹੀ ਨਹੀਂ ਸਹੀ ਕਰਨੀ। ਸਹੀ ਠੀਕ ਹੋ ਠੀਕ ਗਿਆ ਹੈ, ਠੀਕ ਹੋ ਗਿਆ ਠੀਕ ਹੋ ਅਗਰ ਗਿਆ ਕਿਸੇ ਨੂੰ ਕੋਈ ਵਿੱਚੋਂ ਕੋਈ ਡਾਊਟ ਹੋਵੇ, ਕੋਈ ਦੋਸਤ ਨੂੰ ਕੋਈ ਪੁੱਛੇ ਤਾਂ ਉਹਦਾ ਅਸੀਂ ਜਵਾਬ ਦੇਵਾਂਗੇ। ਠੀਕ ਹੈ ਸਵਾਲ ਕਰੇ ਸਾਨੂੰ, ਅਸੀਂ ਜਵਾਬ ਦੇਵਾਂਗੇ। ਠੀਕ ਹੋ ਗਿਆ ਸਰ। ਹਾਂ। ਸਰ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ। ਤੇ ਕੁਝ ਚੀਜ਼ਾਂ ਫਿਰ ਮਤਲਬ ਉਹ ਜ਼ਿਹਨ 'ਚ ਹੁਣ ਫਿਲਹਾਲ ਤੇ ਨਹੀਂ ਆ ਰਹੀਆਂ, ਲੇਕਿਨ ਉਹ ਜਿਸ ਟਾਈਮ ਆਉਣਗੀਆਂ ਫਿਰ ਅਸੀਂ ਉਹਦੇ ਨਾਲ ਡਿਸਕਸ ਕਰਾਂਗੇ ਤੇ ਉਹ ਇੱਕ ਵੀਡੀਓ ਪੈਗਾਮ ਵੀ ਦੇਵਾਂਗੇ ਤੇ ਨਾਲੇ ਅਸੀਂ ਤੁਹਾਡੇ ਨਾਲ ਡਿਸਕਸ ਵੀ ਕਰਾਂਗੇ। ਕੋਈ ਮਸਲਾ ਨਹੀਂ, ਤਾਬੇਦਾਰ ਹੈ। ਠੀਕ ਹੈ ਜੀ, ਅੱਲਾ ਹਾਫਿਜ਼। ਅੱਲਾ